अस्सलाम वालेकुम नाज़रीन, मैं हाँ सरदार अकमल, तो तुम देख रहे हो सरदार अकमल ऑफिशियल चैनल। अज मैं थोड़ी उस फनकार ने मुलाकात करवा रहा हाँ जिहड़ा पुठवार दा शहज़ादा है। पुठवारी च पंजाबी च उर्दू च इंग्लिश च हर तरह कम कर लैंदा है। छोटे कद दा वड्डा इंसान, वड्डा फनकार, आओ थोड़ी मुलाकात करवा रहे हैं शहज़ादा गफ्फार। अस्सलाम वालेकुम शहज़ादा गफ्फार साहब। सर वालेकुम सलाम जी। सर मैं बहुत मशहूर, तुम मैंने अभी वक्त दिता है शाह साहब, तो पठवारी फिल्म तो मेरे ख्याल तुहाडे तो बगैर नामुमकिन है। ये मिकी खड़ो इंग्लैंड है, ये पहली फिल्म सी या इस तो पहले भी सी कुछ? मिकी खड़ो इंग्लैंड सेकंड फिल्म सी सर। अच्छा जी। पहले बनी सी मैं भी कुकड़ खासा। मैं भी कुकड़ खासा। जी हाँ जी। अच्छा जी। जिस नाम भी फिल्म का नाम सी ये। अच्छा। मैं भी कुकड़ खासा, लेकिन वो शर्मिंदगी की वजह नाल रिलीज नहीं कर रहे सर। अच्छा। के कौन देखेगा, कौन फिल्म लेगा, किस तरह होएगा, क्या होगा, मतलब रिलीज नहीं कर रहे सर। तो उस तो बाद फिर लिखी गई ये फिल्म मिकी खड़ो इंग्लैंड। जी हाँ। ये जनाब अमीर बाबर साहब का आइडिया सी कि पठवारी में फिल्म बननी चाहिए है। अच्छा जी। जी हाँ। तो फिर इसनों अंजन मलिक साहब ने लिखा है, तो लिख के तो कोई प्रोड्यूसर ही ना मिले, कोई हाथी ना रखे इसनों। अच्छा। वो कहना यार एक फिल्म की बनेगा, पठवारी कौन देखेगा कौन नहीं। आखिर फिर प्रोड्यूसर मिले गए सानू माशाल्लाह, वो यकूब सराफ साहब। अच्छा। गुजर खान के रहने वाले ने, उन्होंने फिल्म बनाई है। तो बस फिर फिल्म बनी है, तो फिर उस तो बाद ऐसी लैंड लगी है कि क्या बात है, उसकी फिल्म ने ऐसे कामयाबी दे। तो भी सुन चाहे कि थोड़ी मिकी खड़े इंग्लैंड की वजह नाल इंडिया की एक फिल्म सी शाहरुख की। जी जी। उसी मैं हूं ना। जी जी। तो उन्होंने ड्रॉप करनी पई है कि ये थोड़ी फिल्म यहोजी रिलीज हुई है मिकी खड़ो इंग्लैंड की वजह ना, मैं हूं ना शाहरुख की फिल्म जी सी और ड्रॉप हुई है। जी जी बिल्कुल, इंग्लैंड दे विच जा रही है। कितों तक है सच इस गल दा? ये फुल फ्लैज सच है जी। अच्छा जी। ना छोटा ना मोटा ना ज्यादा, फुल फ्लैज सच है जी। अच्छा जी। उत्थे क्योंकि सीडी वगैरह विकदी सी ज्यादातर। मैं कहने इन्नी सीडी के असि इंग्लैंड गए हां, यूरोप गए हां, जिथे असि गए हां। जी जी। अगे हर घर च ਤੁਸੀਂ ਮੌਜੂਦ ਹੋ। ਜੀ ਅੱਲਾਹ ਦਾ ਬੜਾ ਕਰਮ ਹੈ। ਮਿਕੀ ਖੜੋ ਇੰਗਲੈਂਡ ਦੀ ਸੂਰਜ। ਜੀ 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 ਜੀ। ਬੜੀ ਸੁਪਰਹਿਟ ਫਿਲਮ ਹੋਈ। ਬਹੁਤ ਸੁਪਰਹਿਟ ਫਿਲਮ ਹੋਈ ਮਾਸ਼ਾਅੱਲਾ। ਉਸ ਟਾਈਮ ਮੈਂ ਲਾਹੌਰ ਸੈਟਲ ਹੋ ਗਿਆ ਸਾਂ। ਅਸੀਂ ਲਾਹੌਰ ਤੋਂ ਪਿੰਡੀਆਂ ਨੇ ਸਾਂ, ਮਤਲਬ ਕਿ ਮੈਂ ਤੇ ਠਾਕੁਰ ਸਾਹਿਬ। ਠਾਕੁਰ ਸਾਹਿਬ ਫਿਲਮ ਦੀ ਰਿਕਾਰਡਿੰਗ ਵਾਸਤੇ ਜੀ ਆ। ਅੱਛਾ ਜੀ। ਮੈਂ ਨਵਾਂ ਨਵਾਂ ਉੱਥੇ ਸੈਟਲ ਹੋਇਆ ਸਾਂ ਲਾਹੌਰ ਤੇ, ਇਧਰ ਇਹ ਕੰਮ ਖੁੱਲ ਗਿਆ ਪਠਵਾੜੀ ਵਾਲਾ। ਤੇ ਫਿਰ ਬੜੀ ਦੌੜਾਂ ਲੱਗੀਆਂ ਨੇ, ਫਿਲਮ ਦੀ ਬੜੀ ਦੌੜ ਲੱਗੀ ਹੈ, ਮੇਰੀ ਵੀ ਬੜੀ ਦੌੜ ਲੱਗੀ ਹੈ ਜੀ ਆ। ਮੈਂ ਲਾਹੌਰ ਜਾ ਰਿਹਾ ਸ਼ੋਅ ਕਰਨ, ਵਾਪਸ ਰਿਕਾਰਡਿੰਗ ਤੇ ਆ ਰਿਹਾ, ਫਿਰ ਜਾ ਰਿਹਾ, ਫਿਰ ਆ ਰਿਹਾ। ਅੱਛਾ। ਫਿਰ ਜਾ ਰਿਹਾ, ਫਿਰ ਆ ਰਿਹਾ ਜਨਾਬ, ਇਸ ਤਰ੍ਹਾਂ ਦੀ ਦੌੜਾਂ ਲੱਗੀਆਂ ਨੇ। ਤੇ ਹੁਣ ਮੌਜੂਦਾ ਟਾਈਮ ਵੀ ਤੁਹਾਡੀ ਫਿਲਮ ਮਰ ਰਹੀ ਹੈ ਪਠਵਾਰੀ ਦੀ ਜਾਂ ਬੰਦ ਹੈ? ਹੁਣ ਜਿਹੜਾ ਨਾ ਮੌਜੂਦਾ ਟਾਈਮ, ਉਸ ਤੇ ਬਿਜ਼ਨਸ ਹੋ ਗਿਆ ਖਤਮ। ਅੱਛਾ ਜੀ। ਸੀਡੀ ਸੇਲ ਨਹੀਂ ਹੁੰਦੀ ਕਿਉਂਕਿ ਨੈਟ ਆ ਗਿਆ, ਨੈਟਵਰਕ ਆ ਗਿਆ, ਫਿਲਮ ਬਣਦੀ ਫੌਰਨ ਡਾਊਨਲੋਡ ਹੋ ਜਾਂਦੀ ਹੈ, ਹਰ ਬੰਦਾ ਵੇਖ ਲੈਂਦਾ ਜੀ ਆ। ਅਤੇ ਬਾਕੀ ਯੂਟਿਊਬ ਦੇ ਚੈਨਲ ਵਗੈਰਾ ਪਠਵਾਰੀ ਦੇ ਚੱਲ ਰਹੇ ਨੇ ਮਾਸ਼ਾਅੱਲਾ। ਅੱਛਾ ਜੀ। ਬੜੇ ਬੜੇ ਅੱਛੇ ਕਿੰਗਾ ਪਠਵਾਰ ਚੱਲ ਰਿਹਾ ਹੈ, ਪਠਵਾਰ 1 ਚੱਲ ਰਿਹਾ ਹੈ ਜੀ ਆ, ਅਤੇ ਪਠਵਾਰ ਡਰਾਮਾਸ ਚੱਲ ਰਿਹਾ ਹੈ। ਇਫਤਖਾਰ ਠਾਕਰ ਨਾਲ ਤੁਹਾਡੀ ਕਿਹੋ ਜਿਹੀ ਮੁਹੱਬਤ ਹੈ? ਹਾਏ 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 इफ्तिखार ठाकुर साहब नाल मेरी मोहब्बत ऐसी है कि जिस तरह प्यो की मोहब्बत होनी है। अच्छा जी। सारी जमाने में पता है कि मैं कभी ठाकुर साहब या इफ्तिखार ठाकुर कभी गया ही नहीं। हाँ। तुम तो आया जी हो, तुम वे भरा उन्होंने आ जी। मैं तो पता अबा ही कहना उन्होंने, अज मैं उन्होंने बे अबे के नाम दिता। मैं जो लाहौर सैटल होया तो उन्होंने घर च मैं रहा माशाअल्लाह, तो मेरे वास्ते मतलब कि बड़ी उन्होंने मतलब कि जी खिदमत मैंने करनी चाहिए सी, उन्होंने मेरी की है माशाअल्लाह। तो मैं उन्होंने अब्बा ही कहना, तो मेरे मोहसन भी ने, मेरे सरपरस्त आला भी ने, और मेरे जनाब बेस्ट फ्रेंड भी ने, तो उन्होंने मैं माशाअल्लाह आज भी मैंने उन्होंने कराया है माशाअल्लाह। तुसी भी नाल ही सोची कठी की था? जी हां जी। मैं तो उन्होंने तो नहीं पता याद है मैंने के जो असी उथे सा मैदान अरफात च। जी जी। तो तुसी मैंने कहा ओ पहाड़ देख रहे हो बेखा, मैं उथे जावा? जी। तो मैं मजाक समझ रहा सी, मैं कहा यार ऐ मजाक क्या कर रहे ने, किथे जाना है? जी जी जी। मेरे ख्याल 5-7 मिनट बाद तुसी उस पहाड़ दे तो खलो के मैंने हाथ हिला रहे हो। फोन कीता तुहानू? जी। ओए मैं कहा तो पहाड़ दे उते ही चला गया। जी हां जी हां बिल्कुल। तुसी सवा आसिफ इकबाल साहब सन अब्बा सी? हां जी। अरे इकट्ठे सन मान चंद साहब? जी जी मान चंद साहब। मेरा दिल कर रहा सी कि उत्थे मैं जावा ना। वाह वाह। मैं कहा मैं जाने ही जाना है। वाह वाह। खुदा नु को कम से ऐसा सी, खुदा नु कम ऐसा। अच्छा जी। फिल्म ते तुसी पाकिस्तान भी कीती है किन्नी? एक फिल्म थोड़ी मेरी भी इतफाक नाल निकी जी। हाँ जी हाँ जी। वो भी की माशाल्लाह, बड़ा मजा आया। इकट्ठे रहे सी काफी देर। इकट्ठे से मैं तो शकीरत, वैसे भी थोड़ा शकीरत जी हाँ, फिल्म के भी शकीरत होना थोड़ा जी हाँ, तो उसका बड़ा मजा आया सी। अच्छा हूँ मौजूदा टाइम इतने जो ड्रामा हो रहा है रावलपिंडी च। जी जी। लियाकत हॉल तो बंद हो गया, प्राइवेट थिएटर बन गए ने, जिवें रॉयल्टो थिएटर है, जिवें श्रोस थिएटर है। जी जी जी।
इत्थे हुण कोई रावलपिंडी दे फनकारां नूं कम नहीं दिता जा रहा जी जी इहदे बारे तुसीं की कहना चाहोगे ਇਹਦੇ ਬਾਰੇ ਸਰ ਮੈਂ ਕੀ ਕਹਿ ਸਕਦਾ ਹੈ ਪ੍ਰੋਡਿਊਸਰ ਹਜ਼ਰਾਤ ਜਿਹੜੇ ਨੇ ਉਹ ਜਵਾਬ ਦੇ ਸਕਦੇ ਬਿਹਤਰ ਲੇਕਿਨ ਮੈਂ ਜਿੱਥੇ ਤੱਕ ਬਿਹਤਰ ਸਮਝਣਾ ਕਿ ਅਸੀਂ ਸਾਰੇ ਲੋਕ ਪਿੰਡੀ ਵਾਲੇ ਨੇ ਆਪਣੇ ਪੈਰ 'ਤੇ ਆਪਣੀ ਕੁਹਾੜੀ ਮਾਰ ਲੈਂਦੇ ਹਾਂ ਜਿਸਨੇ ਕੰਮ ਦੇਣਾ ਉਹਨੇ ਸਭ ਤੋਂ ਪਹਿਲੇ ਉਹਦੇ ਨਾਲ ਲੜਾਈ ਕਰ ਲੈਂਦੇ ਹਾਂ ਅੱਛਾ ਜੇ ਕਮਿਟਮੈਂਟ ਕਰ ਲਈਏ ਤਾਂ ਅਸੀਂ ਪੂਰੀ ਨਹੀਂ ਕਰਨੇ ਹਾਂ ਅੱਛਾ ਨਹੀਂ ਇਹਦੇ ਵਿੱਚ ਤੁਸੀਂ ਫਨਕਾਰ ਨੂੰ ਡਿਫਾਲਟਰ ਕਰ ਰਹੇ ਹੋ ਜਾਂ ਪ੍ਰੋਡਿਊਸਰ ਨੂੰ ਫਨਕਾਰ ਨੂੰ ਅੱਛਾ ਜੀ ਫਨਕਾਰ ਨੂੰ ਕਰਨੇ ਅਸੀਂ ਡਿਫਾਲਟਰ ਕਰ ਰਹੇ ਲੇਕਿਨ ਉਹ ਕਮਿਟਮੈਂਟ ਉਹਨਾਂ ਦੀ ਨਹੀਂ ਹੈ ਮੈਂ ਖੁਦ ਸ਼ੋਜ਼ ਵਗੈਰਾ ਕਰਨਾ ਕਈ ਐਕਟਰ ਨੂੰ ਮੈਂ ਬੁਲਾਇਆ ਹੈ ਲੇਕਿਨ ਉਹ ਟਾਈਮ ਦੇ ਕੇ ਅਤੇ ਐਂਡ ਟਾਈਮ 'ਤੇ ਉਹਨਾਂ ਨੇ ਮੈਸੇਜ ਕਰ ਦਿੱਤਾ ਜਾਂ ਫਲਾਣਾ ਹੋ ਗਿਆ ਮੇਰਾ ਗਿੱਟਾ ਭੱਜ ਗਿਆ ਜਾਂ ਮੈਨੂੰ ਦਾਣਾ ਨਿਕਲਿਆ ਹੈ ਜਾਂ ਮੇਰੇ ਅੱਬੀ ਨੂੰ ਖੰਘ ਲੱਗ ਗਈ ਹੈ ਇਸ ਕਿਸਮ ਦੇ ਜਵਾਬ ਦੇ ਦੇਣ ਅਤੇ ਬੜੇ ਡਿਸਹਾਰਡ ਹੁੰਦੇ ਆ ਮਤਲਬ ਕਿ ਇਸ ਇਹੀ ਵਜ੍ਹਾ ਹੋ ਸਕਦੀ ਇੱਕ ਹੋਰ ਅਤੇ ਚਲੋ ਇਹ ਤਾਂ ਇੱਕ ਹੋਰ ਮਸਲਾ ਹੈ ਜ਼ਾਤੀ ਜਿਹਾ ਮਸਲਾ ਜੀ ਜੀ ਮੈਂ ਚਾਹ ਰਿਹਾ ਕਿ ਜੇ ਕੋਈ ਦੋ ਥੀਏਟਰ ਇੱਥੇ ਗਏ ਨੇ ਜੀ ਜੀ ਦੋ ਥੀਏਟਰ ਦੇ ਵਿੱਚ ਕਮ ਸੇ ਕਮ ਚਾਰ ਤੋਂ ਪੰਜ ਫਨਕਾਰ ਤੇ ਰਾਵਲਪਿੰਡੀ ਦੇ ਹੋਣੇ ਚਾਹੀਦੇ ਨੇ ਬਿਲਕੁਲ ਸਹੀ ਗੱਲ ਮੈਂ ਬਲਕਿ ਸ਼ਹਜ਼ਾਦ ਸਾਹਿਬ ਨੂੰ ਵੀ ਕਹਿ ਕੇ ਆਇਆ ਅੱਛਾ ਜੀ ਜਿਹੜੇ ਸਰੋਜ ਸਲਮੇ ਦੇ ਪ੍ਰੋਡਿਊਸਰ ਨੇ ਮਾਲਕ ਨੇ ਉਹਨਾਂ ਨੂੰ ਕਹਿ ਕੇ ਆਇਆ ਉਹਨਾਂ ਨੇ ਵੀ ਮੈਨੂੰ ਇਹ ਜਵਾਬ ਦਿੱਤਾ ਹੈ ਕਹਿੰਦੇ ਯਾਰ ਪਹਿਲੀ ਗੱਲ ਤਾਂ ਇਹ ਪਿੰਡੀ ਦੇ ਜਿਹੜੇ ਨੇ ਕਮਿਟਮੈਂਟ ਮੈਂ ਉਹਨਾਂ ਨੂੰ ਕਿਹਾ ਰਹਾਂ ਕਿ ਪਿੰਡੀ ਦੇ ਐਕਟਰ ਨੂੰ ਰੱਖਿਆ ਕਰੋ ਯਾਰ ਕੋਈ ਕਿੱਧਰ ਜਾਵਾਂਗੇ ਮਤਲਬ ਉਹਨਾਂ ਨੇ ਵੀ ਇਹ ਜਵਾਬ ਦਿੱਤਾ ਜਿਹੜਾ ਮੈਂ ਜਵਾਬ ਤੁਹਾਨੂੰ ਦੇ ਰਿਹਾ ਜੀ ਤਾਂ ਉਹ ਨਹੀਂ ਉਹਨਾਂ ਦਾ ਦਿਲ ਰੁਜ਼ਾਰੀ ਕਰਦੇ ਨੇ ਪ੍ਰੋਡਿਊਸਰਾਂ ਦੀ ਮੰਨਦੇ ਨਹੀਂ ਕਿਸੇ ਨੂੰ ਅੱਛਾ ਲਾਹੌਰ ਤੁਸੀਂ ਚਲ ਗਏ ਸੋ ਲਾਹੌਰ ਤੁਹਾਨੂੰ ਬੜੀ ਮੁਹੱਬਤ ਕੀਤੀ ਹਰ ਫਨਕਾਰ ਨੇ ਤੁਹਾਨੂੰ ਪਿਆਰ ਕੀਤਾ ਮੇਰੇ ਸਮੇਤ ਪਿਆਰ ਕੀਤਾ ਅਤੇ ਲਾਹੌਰ ਤੁਹਾਡਾ ਦਿਲ ਨਹੀਂ ਲੱਗਾ ਤੁਸੀਂ ਬੱਚੇ ਵੀ ਲੈ ਗਏ ਸੋ ਫਿਰ ਰਾਵਲਪਿੰਡੀ ਵਾਪਸੀ ਅਤੇ ਇਹਦੀ ਕੀ ਵਜ੍ਹਾ ਬਣੀ ਮੇਨ ਵਜ੍ਹਾ ਤਾਂ ਇਹ ਸੀ ਕਿ ਮੈਂ ਬਿਜ਼ੀ ਬਹੁਤ ਜ਼ਿਆਦਾ ਹੋ ਗਿਆ ਸਾ ਅੱਛਾ ਪਿੰਡੀ 'ਚ ਕਸ਼ਮੀਰ 'ਚ ਤਤਾ ਪਾਣੀ ਜਾ ਰਿਹਾ ਕੋਟਲੀ ਜਾ ਰਿਹਾ ਅਜੀਰਾ ਜਾ ਰਿਹਾ ਡੱਬਿਆਂ 'ਤੇ ਬਹਿ ਕੇ ਜਾ ਰਿਹਾ ਕੋਈ ਕਨਵੀਨੀਅੰਸ ਨਹੀਂ ਸੀਗਾ ਸ਼ੋਅ ਕਰ ਰਿਕਾਰਡਿੰਗ ਕਰਾ ਕੇ ਫਿਰ ਵਾਪਸ ਜਾਣਾ ਇੱਕ ਮੇਨ ਵਜ੍ਹਾ ਇਹ ਬਣੀ ਸੀ ਦੂਸਰੀ ਕੋਈ ਪ੍ਰੋਬਲਮ ਬੱਚਿਆਂ ਸ਼ਿਚਨ ਦੀ ਹੋ ਗਈ ਸੀ ਕਿ ਬੱਚੇ ਪਿੱਛੇ ਇਕੱਲੇ ਨੇ ਜੇ ਨੇ ਉਹ ਨੇ ਸਾਲੇ ਪਾਈ ਜਾਣ ਜੇ ਉਹ ਦੂਸਰਾ ਦਿਸ਼ਾ ਦੀ ਉਹ ਥੋੜ੍ਹਾ ਪ੍ਰੋਬਲਮ ਬਣ ਗਿਆ ਸੀ ਕਿ ਯਾਰ ਪਿੰਡੀ ਆ ਜਾ ਯਾਰ ਤੂੰ ਤਕਰੀਬਨ ਇੱਥੇ ਹੀ ਰਹਿੰਦੇ ਅਤੇ ਬੱਚੇ ਉੱਥੇ ਇਕੱਲੇ ਅਤੇ ਮੈਂ ਅੱਬੇ ਨੂੰ ਵੀ ਨਹੀਂ ਦੱਸਿਆ ਅਤੇ ਮੈਂ ਵਾਪਸ ਆ ਗਿਆ ਅਤੇ ਅੱਬੇ ਨੂੰ ਵੀ ਬੜਾ ਗਿਲਾ ਸ਼ਿਲਾ ਕੀਤਾ ਅਸੀਂ ਵੀ ਕੀਤਾ ਤੁਸੀਂ ਵੀ ਕੀਤਾ ਜੀ ਜ਼ਹਿਰ ਸਾਡੀ ਬਲਾਦਰੀ ਨੇ ਸਾਡੀ ਤੁਸੀਂ ਤਾਏ ਹੋ ਨਾਸਰ ਚੁੜੀ ਸਭ ਤਾਇਆ ਨੇ ਆ ਉਹਨਾਂ ਨੂੰ ਵੀ ਕਿਹਾ ਮੈਂ ਕਿਹਾ ਉੱਥੇ ਜਿਹੜੇ ਫਕੀਰੀ ਹੈ ਨਾਸਰ ਚੁੜੀ ਸਭ ਕਹਿੰਦੇ ਉਹ ਸਾਰੀ ਫਕੀਰੀ ਇੱਥੇ ਹੀ ਹੈ ਉੱਥੇ ਕਿਹੜੀ ਫਕੀਰੀ ਆ ਬੜਾ ਅਫਸੋਸ ਹੈ ਚੌਧਰੀ ਅਰਸ਼ਦ ਸਾਹਿਬ ਨੇ ਬੜਾ ਗਿਲਾ ਕੀਤਾ ਯਾਰ ਚੌਧਰੀ ਅਰਸ਼ਦ ਸਾਹਿਬ ਤੁਹਾਨੂੰ ਬਹੁਤ ਮੁਹੱਬਤ ਬਹੁਤ ਅਲਫਲ ਦੇ ਜਿਹੜੇ ਸਾਡੇ ਪ੍ਰੋਡਿਊਸਰ ਨੇ ਜੀ ਜੀ ਉਹ ਤੁਹਾਨੂੰ ਬੜੀ ਮੁਹੱਬਤ ਕਰਦੇ ਨੇ ਬਹੁਤ ਮੁਹੱਬਤ ਉਹਨਾਂ ਦੇ ਘਰ ਖਾਣਾ ਵਗੈਰਾ ਕਰਦੇ ਸਨ ਹਾਂ ਤੇ ਪਰਾਡੋ ਬਾਹਰ ਖੜੀ ਹੋਣੀ ਸੀ ਤੇ ਲੋਕ ਪੁੱਛਦੇ ਕਿਉਂ ਖਲੋਤੇ ਚੌਧਰੀ ਸਾਹਿਬ ਕਹਿੰਦੇ ਯਾਰ ਸ਼ਹਿਜ਼ਾਦਾ ਆਏਗਾ ਤੇ ਫਿਰ ਮੈਂ ਨਾਲ ਲੈ ਕੇ ਜਾਵਾਂਗਾ ਵਾਹ ਵਾਹ ਐਸੀ ਇੱਜ਼ਤ ਮਿਲਦੀ ਹੈ ਕਿਸੇ ਮੁਹੱਬਤ ਬਹੁਤ ਮੁਹੱਬਤ ਚੌਧਰੀ ਅਰਸ਼ਦ ਸਾਹਿਬ ਨੇ ਕੀਤੀ ਅੱਛਾ ਤੁਸੀਂ ਆਪਣੀ ਵਜ੍ਹਾ ਤੋਂ ਇਹ ਯਾਨੀ ਕਿ ਤੁਹਾਡਾ ਕੋਈ ਲਾਹੌਰ ਦਿਲ ਨਹੀਂ ਟੁੱਟਿਆ ਨਹੀਂ ਸਰ ਤੁਹਾਨੂੰ ਉੱਥੇ ਇਹ ਨਹੀਂ ਗਿਲਾ ਗਿਆ ਕਿ ਕੰਮ ਨਹੀਂ ਦਿੱਤਾ ਜਾਂ ਲੋਕਾਂ ਨੇ ਪਿਆਰ ਨਹੀਂ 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 ਸਖੀ ਸਰਵਰ ਸਾਹਿਬ ਸੁਭਾਨ ਅੱਲਾਹ ਉਹਨਾਂ ਨੇ ਕਿਹਾ ਜਿੱਥੇ ਤੂੰ ਕੰਮ ਕਰਨਾ ਚਾਹੇ ਕਰ ਯਾਰ ਕੋਈ ਐਸੀ ਗੱਲ ਨਹੀਂ ਹਰ ਜਗ੍ਹਾ ਇਹ ਵੀ ਜੋ ਸਭ ਅੱਛਾ ਕੋਈ ਐਸੀ ਗੱਲ ਨਹੀਂ ਕਿਸੇ 1% ਵੀ ਗਿਲਾ ਨਹੀਂ ਉੱਥੇ ਕੋਈ 1% ਵੀ ਅਲਹਮਦੁਲਿਲਾ ਸਭ ਨੇ ਪਿਆਰ ਕੀਤਾ ਹੈ ਮਾਸ਼ਾ ਅੱਲਾਹ ਅੱਛਾ ਸ਼ਾਦੀ ਕਿਹਦੀਆਂ ਨੇ ਸ਼ਾਦੀਆਂ ਸਹੀ ਦੱਸੋ ਨਹੀਂ ਸ਼ਾਦੀਆਂ ਦੋ ਸਣ ਮੇਰੀਆਂ ਸ਼ਾਦੀਆਂ ਦੋ ਸਣ ਸਣ ਜੀ ਆ ਜੀ ਆ ਅਤੇ ਹੁਣ ਇੱਕ ਲੰਮੀ ਪਿਆਰੀ ਹੋ ਗਈ ਮੇਰੀ ਬੇਗਮ ਤੇ ਮਾਸ਼ਾ ਅੱਲਾਹ ਤਾਂ ਹਯਾਤ ਹੈ ਨੇ ਮਾਸ਼ਾ ਅੱਲਾਹ ਕਿੰਨੇ ਬੱਚੇ ਨੇ ਮੈਂ ਬੱਚੇ ਪਲੱਸ ਚਾਰ ਚਾਰ ਬੱਚੇ ਟੂ ਪਲੱਸ ਚਾਰ ਬੇਟੇ ਜੀ ਦੋ ਪਹਿਲੀ ਜੀ ਦੋ ਚਾਰੇ ਬੇਟੇ ਅਲਹਮਦੁਲਿਲਾ ਬੇਟੇ ਨੇ ਜੀ ਜੀ ਮਾਸ਼ਾ ਅੱਲਾਹ ਤੇ ਬੇਟੇ ਕੋਈ ਫੀਲਡ ਚੜ੍ਹਨਾ ਚਾਹੁੰਦੇ ਤੁਹਾਡੇ ਬੱਚੇ ਬੇਟੇ ਕੋਈ ਫੀਲਡ 'ਚ ਫਿਲਹਾਲ ਨਹੀਂ ਛੋਟਾ ਸਭ ਤੋਂ ਜਿਹੜਾ ਹੈ ਉਹਦੇ 'ਚ ਉਹ ਗੱਲ ਵੀ ਅੱਛੀ ਕਰਦਾ ਅੱਛਾ ਤੇ ਵਿੱਚ ਕਰੰਟ ਵੀ ਹੈ ਨਹੀਂ ਤੁਹਾਨੂੰ ਕਦੀ ਕੋਈ ਜੁਗਤ ਕੀਤੀ ਹੋਈ ਛੋਟੇ ਬੇਟੇ ਨੇ ਜਿਹੜੀ ਤੁਹਾਨੂੰ ਕੋਈ ਗੱਲ ਯਾਦ ਰਹੀ ਹੋਵੇ ਬੇਟੇ ਦੀ ਹਾਂ ਉਹ ਕੀ ਕਹਿ ਉਹਦੀ ਵਜ੍ਹਾ ਨਾਲ ਮੈਂ ਕਹਿ ਰਿਹਾ ਮੈਂ ਬੜੀ ਬੜੀ ਅੱਛੀ ਉਹਨੇ ਗੱਲ ਕੀਤੀ ਹੈ ਮਾਸ਼ਾ ਅੱਲਾਹ ਮੀਰਪੁਰ ਮੈਂ ਡਰਾਮਾ ਕਰਨ ਗਿਆ ਤੇ ਉੱਥੇ ਮੈਂ ਬੱਚੇ ਨਾਲ ਹੀ ਲੈ ਜਾਣਾ ਈਦ ਨਮਕ ਹੋਣਾ ਸੀ ਬੱਚੇ ਨਾਲ ਹੀ ਲੈ ਜਾਣਾ ਸਰ ਪਿੱਛੇ ਵਿੰਗ 'ਚ ਬੈਠੇ ਨੇ ਅਮੀਰ ਬਾਬਰ ਸਾਹਿਬ ਮੈਨੂੰ ਕਹਿ ਰਹੇ ਨੇ ਤਮੀਜ਼ ਸੇ ਬਾਤ ਕਰੋ ਮੈਂ ਆਪਣੀ ਤਰ੍ਹਾਂ ਕੋ ਜੋ ਗੱਲ ਕੀਤੀ ਮੈਂ ਵਿੰਗ 'ਚ ਮੈਂ ਗਿਆ ਖਿਜ਼ਰ ਆਜ਼ਾਦ ਮੇਰਾ ਬੇਟਾ ਕਹਿੰਦਾ ਬੇਟਾ ਜਬ ਅੰਕਲ ਪਾਪਾ ਜਬ ਅੰਕਲ ਜੀ ਕਹਤੇ ਨਾ ਆਪਕੋ ਤਮੀਜ਼ ਸੇ ਬਾਤ ਕਰੋ ਤੋ ਆਪ ਆਗੇ ਸੇ ਯੇ ਕਿਆ ਕਰੋ ਮੈਂ ਕਿਹਾ ਕਿਆ ਕਹਾ ਕਰੂੰ ਕਹਤਾ ਆਪ ਕਹਾ ਕਰੂੰ ਜਬ ਕਹਤੇ ਤਮੀਜ਼ ਸੇ ਬਾਤ ਕਰੋ ਤੋ ਆਪ ਕਹਿੰਦਾ ਤਮੀਜ਼ ਕਾ ਨੰਬਰ ਦੇ ਦਿਓ ਜ਼ਰਾ ਇਹ ਮੇਰੇ ਬੇਟੇ ਨੇ ਕਹਾ ਖਿਜ਼ਰ ਆਜ਼ਾਦ ਜੀ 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 ਹਾਂ ਜੀ ਅਰੇ ਵਾਹ ਉਸ ਮੇ ਕਰੰਟ ਹੈ ਇੱਕ ਬਾਤ ਜੇ ਦੂਸਰੀ ਬਾਤ ਜੇ ਕਿ ਕੁਰਬਾਨੀ ਕੇ ਇੱਕ ਬੈਲ ਦੰਦ ਅਸੀਂ ਲੈ ਕੇ ਆਏ ਹਾਂ ਅੱਛਾ ਜੀ ਤੇ ਬੈਠਕ 'ਚ ਬੱਧਿਆ ਹੋਇਆ ਨਾ ਤੇ ਬੈਠਕ 'ਚ ਬੱਧਿਆ ਤੇ ਹਫ਼ਤਾ ਇੱਕ ਅੰਦਰ ਹੀ ਬਧਿਆ ਰਿਹਾ ਕੁਰਬਾਨੀ ਆਈ ਤੇ ਅਸੀਂ ਬਾਹਰ ਕੱਢ ਦਿੱਤੇ ਮੈਂ ਕਿਹਾ ਯਾਰ ਇਹ ਬੈਠਕ 'ਚ ਬੜਾ ਮੋਟਾ ਤਾਜ਼ਾ ਲੱਗ ਰਿਹਾ ਸੀ ਬੰਦਾ ਅਤੇ ਬਾਹਰ ਕੱਢੇ ਤਾਂ ਬੜਾ ਕਮਜ਼ੋਰ ਜਿਹਾ ਲੱਗ ਰਿਹਾ ਸੀ ਪਤਾ ਨਹੀਂ ਕੀ ਵਜ੍ਹਾ ਕਹਿੰਦਾ ਮੇਰੇ ਹੈਲ ਪਾਪਾ ਉਹ ਬੈਠਕ ਦੀ ਨਾ ਬੈਠਕ ਛੋਟੀ ਤੀ ਨਾ ਇਸ ਲਈ ਬੜਾ ਲੱਗ ਰਿਹਾ ਸੀ ਬਾਹਰ ਲਏ ਨਾ ਖੁੱਲ੍ਹੀ ਜਗ੍ਹਾ ਨਹੀਂ ਸੀ
ਉਸਦੇ ਵਿੱਚ ਕੋਈ ਗੱਲ ਹੈ ਉਹ ਐਕਟਿੰਗ ਸ਼ਕਤੀ ਵਾਲੀ ਅੱਛਾ ਜੀ ਤੇ ਜੀ ਆ ਜੀ ਇਹ ਤੁਸੀਂ ਰੋਕੋਗੇ ਤੇ ਨਹੀਂ ਉਹਨੂੰ ਨਹੀਂ ਸਰ ਨਹੀਂ ਅੱਛਾ ਕਿਉਂ ਰੋਕਾਂਗਾ ਮੈਂ ਤੇ ਚਾਹੇ ਕਿ ਮੇਰਾ ਕੋਈ ਬੇਟਾ ਇਤਨਾ ਲਾਇਕ ਐਕਟਰ ਜਿਹੜਾ ਹੁੰਦਾ ਤਾਂ ਆਮ ਪਬਲਿਕ ਥੋੜਾ ਜਿਹਾ ਜ਼ਿਆਦਾ ਜ਼ੀਨ ਹੁੰਦਾ ਜ਼ਿਆਦਾ ਅਕਲਮੰਦ ਹੁੰਦਾ ਤੇ ਉਹ ਮੈਂ ਕਹਿੰਦਾ ਕਿ ਮੈਂ ਕਿਉਂ ਰੋਕਾਂਗਾ ਉਸ ਤੋਂ ਵੱਡਾ ਇੱਕ ਮੇਰਾ ਬੇਟਾ ਹੈ ਫੈਜ਼ਾਨ ਰਸੂਲ ਸਾਹਿਬ ਨੇ ਅੱਛਾ ਜੀ ਲੇਕਿਨ ਇੰਤਹਾਈ ਕੱਚਾ ਆ ਅੱਛਾ ਬਹੁਤ ਹੀ ਕੱਚਾ ਮੈਂ ਕਾਰਜ ਟਾਂ ਦੇਣਾ ਉਸ ਨੂੰ ਅੱਛਾ ਬੇਟਾ ਇਹ ਕਿਹੜੀ ਗੱਲ ਕਰ ਰਹੇ ਤੂੰ ਯਾਰ ਇਹ ਕੀ ਕਹਿ ਰਹੇ ਯਾਰ ਸ਼ੌਕ ਨੂੰ ਬੜਾ ਹੈ ਅੱਛਾ ਲੇਕਿਨ ਇੰਤਹਾਈ ਕੱਚਾ ਹੈ ਮਾਸ਼ਾਅੱਲਾ ਹੈਡ ਸ਼ਟਰ ਦੀ ਹਾਈਟ ਬਿਹਤਰੀਨ ਸਰ ਮਾਸ਼ਾਅੱਲਾ ਜੀ ਜੀ ਸ਼ਕਤੀ ਸਭ ਦੀ ਮਾਸ਼ਾਅੱਲਾ ਵਾਹ ਵਾਹ ਬੜਾ ਬੇਟਾ ਮੇਰਾ ਮਾਸ਼ਾ ਫਰਹਾਨ ਸਾਹਿਬ ਫਰਹਾਨ ਰਸੂਲ ਸਾਹਿਬ ਕਹਿੰਦਾ ਪਾਪਾ ਯਾਰ ਆਪ ਦਿਨ ਬਦੀ ਨੀਚੇ ਹੀ ਉੱਤੇ ਜਾ ਰਹੇ ਯਾਰ ਬੇਟਾ ਮੈਂ ਨੀਚੇ ਨਹੀਂ ਹੋ ਰਹਾ ਹੂੰ ਤੂੰ ਉੱਪਰ ਜਾ ਰਹੇ ਹੋ ਇਸ ਲਈ ਆਪ ਕੋ ਅਸੀਂ ਲੱਗ ਰਹੇ ਹੈ ਅਰੇ ਵਾਹ ਅਰੇ ਅੱਲਾ ਕੀ ਬੜੀ ਰਹਿਮਤ ਹੈ ਜਨਾਬ ਅੱਛਾ ਜੀ ਮੇਰਾ ਦਿਲ ਹੁਣ ਵੀ ਲਾਹੌਰੀ ਚ ਇਨਸ਼ਾਅੱਲਾ ਮੈਂ ਕੋਈ ਪਤਾ ਨਹੀਂ ਕਦੋਂ ਡਾੜੀ ਮਾਰ ਜਾਵਾਂ ਇਨਸ਼ਾਅੱਲਾ ਬਿਸਮਿਲ੍ਲਾ ਬਿਸਮਿਲ੍ਲਾ ਤੁਹਾਨੂੰ ਤਾਂ ਉੱਥੇ ਕੋਈ ਚੀਜ਼ ਲਿਆਉਣ ਦੀ ਲੋੜ ਵੀ ਨਹੀਂ ਘਰ ਤੁਹਾਡੇ ਉੱਥੇ ਹੈ ਨਹੀਂ ਲਾਹੌਰ ਸਾਰੇ ਜੀ ਜੀ ਤੁਸੀਂ ਆਣਾ ਤੇ ਸਿਰਫ ਇਹਨਾਂ ਦਾ ਸਫ਼ਰ ਕਰਨਾ ਤੇ ਘਰ ਪਹੁੰਚ ਜਾਣਾ ਜੀ ਜੀ ਬਿਲਕੁਲ ਲਾਹੌਰ ਘਰ ਤੁਹਾਡੇ ਆਪਣੇ ਨੇ ਨਾ ਸੱਚ ਨੋਟੀ ਸਾਹਿਬ ਮੈਂ ਸਰ ਬਹੁਤ ਮਸ਼ਕੂਰ ਆਪਣੇ ਇਸ ਭਰਾ ਦਾ ਇਸ ਸ਼ਹਿਜ਼ਾਦੇ ਦਾ ਦੇਖੋ ਨਾ ਇਹ ਛੋਟੇ ਘਰ ਦਾ ਵੱਡਾ ਇਨਸਾਨ ਸਰਦਾਰ ਗੁਫਾਰ ਸਰਦਾਰ ਗੁਫਾਰ ਸਾਹਿਬ ਨੂੰ ਔਰ ਸਰਦਾਰ ਅਕਬਰ ਨੂੰ ਇਜਾਜ਼ਤ ਦਿਓ ਇਨਸ਼ਾਅੱਲਾ ਫਿਰ ਮੁਲਾਕਾਤ ਹੋਏਗੀ ਅੱਲਾ ਹਾਫਿਜ਼।